इस वक्त पटियाला दे फुआरा चौंक दे विच खड़े हाँ जिथे काफ़ी देर पहला जथेबंदियों के वलों धरना प्रदर्शन लगाया गया फुआरा चौंक दे विच। ये लोग अजे भी डटे हुए हैं जिथे सवेर वेले इकट्ठ होया सीगा उस तो बाद कलैश होया ते हुण इत्थे धरना प्रदर्शन लगा दिता गया। पर सीधे तौर दे उत्ते साफ लहज दे विच कह दिता है कि जदों तक इंसाफ नहीं मिलता ये कहिंदे वी असीं इत्थे ही डटे रहांगे। पर नाल ही इल्जाम पुलिस प्रशासन दे उत्ते भी लगाए भी पुलिस दी जिहड़ी कहिंदे भी पुलिस दी वजह दे कारण ही अजिही स्थिति बनी है, उन्होंने रोकने की कोशिश की है। पर पुलिस कहती है बिना जानकारी दे उत्ते ही दोवें जिहड़ियां जथेबंदियां ने वह इकट्ठियां होईयां सीगियां। पर नाल ही इत्थे जिहड़ा पानी लंगर दा जिहड़ी सेवा हैगी उह इत्थे चल रही है क्योंकि गर्मी बहुत ज़्यादा है, तापमान 42 तो 43 डिग्री सैलसीयस तक पहुँच चुके हैं। सो सीधे तौर दे उत्ते किया गया सी कि बई जदों तक कहिंदे इंसाफ नहीं मिलेगा उदों तक असीं डटे रहांगे। पर नाल ही सो इस वक्त दी वड्डी खबर यह है कि जिहड़े उदय ठाकरे दे वल्लों किया गया कि सीधे तौर दे उत्ते जिहदे उत्ते इल्जाम लगे सी हरीश सिंगला नूं पार्टी गतिविरोधियां दे कारण जिहड़ी पार्टी तों बाहर दा रस्ता दिखा दिता गया। सो इस वक्त दी इह वड्डी खबर है शिवसेना दे वल्लों जिहड़े हरीश सिंगला पटियाला दे ने उन्हां नूं पार्टी विरोधी गतिविधियां दे कारण बाहर दा रस्ता दिखा दिता गया। सो इल्जाम सीधे तौर दे उत्ते हरीश सिंगला दे उत्ते लगे सन ते इल्जाम सन कि उन्हां दे वल्लों इकट्ठ कीता गया, दोवां जथेबंदियां दे विच कलैश होया ते हुण जिहड़ा एक लैटर जारी करके किया गया कि शिवसेना दे वल्लों जिहड़ा उन्हां दे लीडर ने हरीश सिंगला उन्हां नूं पार्टी विरोधी गतिविधियां दे कारण बाहर दा रस्ता दिखा दिता गया है। सो इल्जाम यह भी लगे सन कि इन्हां दे कहण दे उत्ते ही इकट्ठ होया सीगा। सो उस इकट्ठ तो बाद इत्थे दोवां धिरां दे विच कलैश होया जिस दे विच एक पुलिस मुलाजम भी जख्मी होया। इस जथेबंदी दा एक जिहड़ा मैंबर सीगा उसदे पट दे विच गोली लगी है, एक पुलिस मुलाजम भी जख्मी होया सीगा इस कलैश दे विच। पर हुण इस वक्त दी वड्डी खबर यह है कि हरीश सिंगला नूं पार्टी विरोधी गतिविधियां दे चलदिआं बाहर दा रस्ता दिखा दिता गया। सो इल्जाम सीधे तौर दे उत्ते लगे सन पर इस वक्त इत्थे इकट्ठ है, पर जिथे इकट्ठ दे नाल नाल लंगर पानी दी जिहड़ी सेवा है उह भी चल रही है, टाट विछा के इत्थे इकट्ठ कीता गया। पर आम तौर दे उत्ते हुण जिहड़े सुरक्षा दे लिहाज दे नाल इत्थे इंतजाम भी पुख्ता कीते गए ने। सो इधर पुलिस दे वल्लों नफरी होर वधा दित्ती गई है, पुलिस दी इक जिहड़ी बस आई है उह इत्थे पहुंची है। सो पुलिस दे वल्लों नफरी जिहड़ी वधा दित्ती गई है, पर जिहड़े इल्जाम हरीश सिंगला दे उत्ते लगे सन उन्हां नूं पार्टी विरोधी गतिविधियां दे चलदिआं बाहर दा रस्ता दिखा दिता गया है। सो इत्थे लोकां दे नाल वी गलबात करदे आ जिहड़े मौके ते मौजूद सीगे जिन्हां ने बयान कीती है वी इत्थे सारा प्रशासन दा। सो खास तौर दे उत्ते जिहड़ा इत्थे इकट्ठ हैगा लोक इकट्ठे होए ने कहिंदे ने जदों तक सानूं इंसाफ नहीं मिलदा असीं इत्थे ही खड़े रहांगे डटे रहांगे। पर सीधे तौर दे उत्ते किहा गया कि इल्जाम पुलिस दे उत्ते भी लगे ने। सो फुआरा चौंक दे उत्ते लोक चढ़े हुए ने, इत्थे कुछ लोकां दे नाल भी गलबात करन दी कोशिश करदे आ। अच्छा जदों ये वारदात होई है तुसीं इत्थे मौजूद सीगे जदों ये सब कुछ होया? ਤੁਸੀਂ ਕਿੱਥੋਂ ਦੇ ਰਹਿਣ ਵਾਲੇ? ਅਸੀਂ ਤਾਂ ਸ਼ਹਿਰ ਦੇ ਆ ਜੀ, ਅਸੀਂ ਲੰਗਰ ਪਾਣੀ ਵਰਤਾਉਣ ਆਏ ਆ ਜੀ। ਇਹ ਲੰਗਰ ਕਿੱਥੋਂ ਆਇਆ? ਲੰਗਰ ਹਰ ਸੰਸਥਾ ਵੱਲੋਂ ਆਇਆ ਜੀ। ਕੋਈ ਹਾਂ ਜੀ ਹਾਂ, ਆਪ ਦੁਆਰਾ ਦੁੱਖ ਨਿਵਾਰਨ ਸਾਹਿਬ ਰਲ ਗਏ ਸੰਗਤ ਨੇ ਇਕੱਠਾ ਕੀਤਾ ਜੀ। ਹਾਂ ਜੀ ਹਾਂ ਜੀ। ਕਿੰਨੀ ਦੇਰ ਤੱਕ ਮਤਲਬ ਕਿੰਨੇ ਬੰਦਿਆਂ ਦਾ ਲੰਗਰ ਜਾਂ ਕਿੰਨੀ ਦੇਰ ਤੱਕ ਦਾ ਪ੍ਰਬੰਧ ਹੈਗਾ? ਇੰਨਾ ਲੰਗਰ ਆ ਗਿਆ ਕਿ ਬਾਹਰ ਵੀ ਸੰਗਤ ਆ ਕੇ ਛਕ ਜਾਏ ਜੀ। ਜਦੋਂ ਇਹ ਪੂਰੀ ਵਾਰਦਾਤ ਹੋਈ ਹੈ ਤੁਸੀਂ ਦੇਖੀ ਆਪਣੀ ਅੱਖੀ? ਨਾ ਜੀ, ਅਸੀਂ ਲੇਟ ਆਏ ਹਾਂ ਜੀ ਥੋੜਾ ਜਿਹਾ। ਹਾਂ ਜੀ, ਲੰਗਰ ਦਾ ਪ੍ਰਬੰਧ ਕਰ ਰਹੇ ਥੋੜਾ ਜਿਹਾ ਲੇਟ ਆਏ। ਜਿਹੜੇ ਲੰਗਰ ਦੇ ਇੱਥੇ ਪ੍ਰਬੰਧ ਵੀ ਕੀਤੇ ਜਾ ਰਹੇ ਨੇ, ਲੰਗਰ ਵੀ ਚਲਾਏ ਜਾ ਰਹੇ ਨੇ। ਸੋ ਲੋਕਾਂ ਦੇ ਨਾਲ ਵੀ ਜਿਹੜੀ ਇੱਥੇ ਮੌਜੂਦ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਵੀ ਦੂਜੀ ਧਿਰ ਦੇ ਵੱਲੋਂ ਪਥਰਾਅ ਕੀਤਾ ਗਿਆ, ਗੋਲੀ ਵੀ ਦੂਜੀ ਧਿਰ ਦੇ ਵੱਲੋਂ ਚਲਾਈ ਗਈ ਹੈ, ਜਿਸ ਤੋਂ ਬਾਅਦ ਹੀ ਸਥਿਤੀ ਇੱਥੇ ਬਣੀ ਹੈ। ਸੋ ਇੱਥੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿਹੜੇ ਇੱਥੇ ਪਹੁੰਚੇ ਨੇ। ਸੋ ਖਾਸ ਤੌਰ ਦੇ ਉੱਤੇ ਨਾਰੇਬਾਜ਼ੀ ਕੀਤੀ ਜਾ ਰਹੀ ਹੈ। ਅੱਛਾ
ਭਾਈ ਸਾਹਿਬ ਇਹ ਸਥਿਤੀ ਬਣੀ ਕਿਵੇਂ ਬਣੀ ਮਤਲਬ ਅਜਿਹੀ ਸਥਿਤੀ ਕਿਵੇਂ ਕੀ ਕਾਰਨ ਰਿਹਾ ਵੀ ਕਲੈਸ਼ ਹੋ ਗਿਆ ਅਸੀਂ ਪਿਛਲੇ 10 ਦਿਨਾਂ ਤੋਂ ਵੱਖ ਵੱਖ ਸਿੱਖ ਸੰਸਥਾਵਾਂ SSP ਸਾਹਿਬ SP ਸਾਹਿਬ ਨੂੰ ਮੰਗ ਪੱਤਰ ਦੇ ਰਹੀਆਂ ਸੀ ਕੱਲ ਵੀ ਅਸੀਂ ਮੰਗ ਪੱਤਰ ਦੇ ਕੇ ਗਏ ਹਾਂ ਬਈ ਦੋ ਭਾਈਚਾਰੇ ਜਿਹੜੇ ਬੜੇ ਅਮਨ ਅਮਾਨ ਦੇ ਨਾਲ ਸ਼ਾਂਤੀ ਨਾਲ ਪੰਜਾਬ ਦੇ ਵਿੱਚ ਆਪਦੀ ਜ਼ਿੰਦਗੀ ਬਸਰ ਕਰ ਰਹੇ ਆ ਉਹਨਾਂ ਦੇ ਵਿੱਚ ਇਹ ਸ਼ਰਾਰਤੀ ਅਨਸਰਾਂ ਵੱਲੋਂ ਫਸਾਦ ਕਰਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ ਇਸ ਮਾਰਚ 'ਤੇ ਮੁਕੰਮਲ ਪਾਬੰਦੀ ਲਾਈ ਜਾਣੀ ਚਾਹੀਦੀ ਹੈ ਕਿਉਂਕਿ ਸਿੱਖ ਰਾਜ ਦੇ ਉਲਟ ਹੁਣ ਇਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਹਿੰਦੂ ਰਾਸ਼ਟਰ ਦੇ ਨਾਮ ਦੇ ਹੇਠ ਮੁਸਲਮਾਨਾਂ ਨਾਲ ਵੱਡੇ ਪੱਧਰ 'ਤੇ ਧੱਕਾ ਕੀਤਾ ਜਾ ਰਿਹਾ ਘੱਟ ਗਿਣਤੀਆਂ ਨਾਲ ਪੂਰੇ ਹਿੰਦੁਸਤਾਨ 'ਚ ਭਾਰਤ 'ਚ ਧੱਕੇ ਹੋ ਰਹੇ ਆ ਅਤੇ ਉਹ ਸਾਰੀ ਜਿਹੜੀ ਆਵਾਜ਼ ਆ ਉੱਥੇ ਚੱਕਣ ਦੀ ਬਜਾਏ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਅਤੇ ਸਾਨੂੰ ਤਾਂ ਜੇ ਅਸੀਂ ਕੋਈ ਗੱਲ ਕਰੀਏ ਰੋਕ ਦਿੱਤਾ ਜਾਂਦਾ ਵਾ ਪਰ ਸਾਡੀਆਂ ਇੰਨੀਆਂ ਬੇਨਤੀਆਂ ਦੇ ਬਾਵਜੂਦ ਵੀ ਉਹ ਜਿਹੜੇ ਅਨਸਰ ਸੀਗੇ ਉਹਨਾਂ ਨੇ ਸਾਡੇ 4-5 ਸਿੰਘ ਜੋ ਗੁਰਸੇਵਕ ਸਿੰਘ ਜੀ ਭਾਣਾ ਜਦੋਂ ਉੱਥੋਂ ਨਿਹੱਥੇ ਆ ਰਹੇ ਸੀ ਉਹਨਾਂ ਦੇ ਉੱਤੇ ਉਹਨਾਂ ਨੇ ਹਮਲਾ ਕੀਤਾ ਉਹਨਾਂ ਦੇ ਕਿਰਪਾਨਾਂ ਦੇ ਵਾਰ ਕੀਤੇ ਉਹਨਾਂ ਦੇ ਕਾਫੀ ਸੱਟਾਂ ਆਈਆਂ ਨੇ ਉਹਨਾਂ ਦੇ ਹਮਲੇ ਤੋਂ ਬਾਅਦ ਅਸੀਂ ਸਾਰੀ ਸੰਗਤਾਂ ਲੀਲਾ ਭਵਨ ਬੈਠੀਆਂ ਸੀ ਸ਼ਾਂਤਮਈ ਵਾਹਿਗੁਰੂ ਦਾ ਜਾਪ ਕਰ ਰਹੀਆਂ ਸੀ ਉੱਥੋਂ ਸੰਗਤਾਂ ਨੂੰ ਜਦੋਂ ਪਤਾ ਲੱਗਿਆ ਵੀ ਆਪਣੇ ਸਿੰਘਾਂ ਦੇ ਉੱਤੇ ਹਮਲਾ ਕਰਕੇ ਜ਼ਖਮੀ ਕੀਤਾ ਗਿਆ ਤਾਂ ਸਾਰੀ ਸੰਗਤ ਜਾ ਕੇ ਉਰੇ ਪਹੁੰਚੀ ਜਦੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਤਾਂ ਜਿਹੜੇ ਉਹ ਸ਼ਰਾਰਤੀ ਅਨਸਰ ਸੀ ਸ਼ਿਵ ਸੈਨਾ ਸੀ ਉਹਨਾਂ ਵੱਲੋਂ ਬਾਹਰ ਨਿਕਲ ਕੇ ਸੰਗਤਾਂ 'ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗੋਲੀਆਂ ਚਲਾਈਆਂ ਗਈਆਂ ਇਸ ਸਭ ਦੇ ਬਾਵਜੂਦ ਜਦੋਂ ਸਾਡੇ 'ਤੇ ਇੱਟਾਂ ਚਲਾਈਆਂ ਗੋਲੀਆਂ ਮਾਰੀਆਂ ਫਿਰ ਸੰਗਤ ਨੇ ਜਵਾਬ ਦਿੱਤਾ ਕਿਉਂਕਿ ਖਾਲਸੇ ਦਾ ਫਿਰ ਇਹ ਇਤਿਹਾਸ ਆ ਵੀ ਜਿੱਥੇ ਕਿਤੇ ਵਾਧਾ ਨਾ ਖਾਲਸਾ ਕਿਸੇ ਦਾ ਨਾ ਵਾਧਾ ਕਰਦਾ ਵਾ ਅਤੇ ਨਾ ਹੀ ਕਿਸੇ ਦਾ ਵਾਧਾ ਸਹਿੰਦਾ ਵਾ ਫਿਰ ਜਾ ਕੇ ਸਾਡੇ ਵੱਲੋਂ ਉਹ ਕਿਤੇ ਗੋਲੀ ਵੀ ਲੱਗੀ ਹੈ ਹਾਂਜੀ ਇੱਕ ਸਿੰਘ 'ਤੇ ਗੋਲੀ ਲੱਗੀ ਆ ਜੀ ਇੱਕ ਸਿੰਘ ਦੀ ਹੋਰ ਖਬਰ ਆ ਰਹੀ ਆ ਜਿਹਨੂੰ ਬਾਅਦ 'ਚ ਭੇਜਿਆ ਗਿਆ ਵਾ ਉਹਨਾਂ ਦੇ ਵੀ ਗੋਲੀ ਆ ਪਹਿਲਾਂ ਇਹ ਸੀਗਾ ਵੀ ਕੋਈ ਕਿਰਪਾਨ ਜਾਂ ਕੋਈ ਹੋਰ ਤੇਜ਼ ਧਾਰ ਹਥਿਆਰ ਮਾਰਿਆ ਗਿਆ ਲੇਕਿਨ ਉਹਨਾਂ ਦੇ ਵੀ ਗੋਲੀ ਲੱਗੀ ਆ ਦੋ ਸਿੰਘਾਂ ਦੇ ਗੋਲੀਆਂ ਲੱਗੀਆਂ ਤੇ 20 ਦੇ ਲਗਭਗ ਸਿੰਘ ਇੱਟਾਂ ਰੋੜੇ ਤੇ ਹੋਰ ਚੀਜ਼ਾਂ ਦੇ ਨਾਲ ਜ਼ਖਮੀ ਹੋਏ ਆ ਕਿਹਦੀ ਕਾਲ ਦੇ ਉੱਤੇ ਇੱਥੇ ਲੋਕ ਜਿਹੜੇ ਇਕੱਠੇ ਹੋਏ ਆ ਜਾਂ ਤੁਹਾਡੀ ਜਥੇਬੰਦੀ ਇਹ ਕਿਹਦੀ ਕਾਲ ਦੇ ਉੱਤੇ ਦੇਖੋ ਜੀ ਕੌਲਾਂ ਵੱਖ ਵੱਖ ਸਾਰੀਆਂ ਹੀ ਜਥੇਬੰਦੀਆਂ ਨੇ ਕੌਲਾਂ ਕੀਤੀਆਂ ਅਸੀਂ ਆਪਦੀ ਸੰਸਥਾ ਕਾਲਜੂਥ ਜੋ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਦੀ ਰਹਿਨਮਾਈ ਦੇ ਵਿੱਚ ਚੱਲਦੀ ਆ ਅਸੀਂ ਉਸਦੇ ਵੱਲੋਂ ਕੱਲ੍ਹ SSP ਸਾਹਿਬ ਨੂੰ ਮੰਗ ਪੱਤਰ ਦਿੱਤਾ ਅਤੇ ਅੱਜ ਇੱਥੇ ਪਹੁੰਚੇ ਅੱਜ ਵੀ ਸਾਡੇ ਪਹੁੰਚਣ ਦਾ ਕਾਰਨ ਇਹ ਸੀ ਕਿਉਂਕਿ ਸਾਨੂੰ ਕੱਲ੍ਹ ਪੂਰਾ ਯਕੀਨ ਦਵਾਇਆ ਗਿਆ ਸੀ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਫਿਰਕੂ ਮਾਰਚ ਨਹੀਂ ਕੱਢਣ ਦਿੱਤਾ ਜਾਊਗਾ ਅਤੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਸ਼ਾਂਤਮਈ ਆ ਕੇ ਬੈਠ ਜਾਵਾਂਗੇ ਜੇ ਕੋਈ ਇਹੋ ਜਿਹੀ ਸ਼ਰਾਰਤ ਹੋਊਗੀ ਜਾਂ ਸਿੱਖਾਂ ਦੇ ਨਾਲ ਕੋਈ ਸਿੱਖਾਂ ਦੇ ਵਾਧਾ ਕੀਤਾ ਜਾਊਗਾ ਤਾਂ ਉਸਦਾ ਜਵਾਬ ਦਿੱਤਾ ਜਾਊਗਾ ਕਿਸੇ ਨੇ ਮੰਦਰ 'ਤੇ ਹਮਲਾ ਨਹੀਂ ਕੀਤਾ ਸਾਰੀ ਸੰਗਤ ਸ਼ਾਂਤਮਈ ਸੀ ਮੰਦਰ ਦੇ ਵਿੱਚੋਂ ਸਾਡੇ 'ਤੇ ਗੋਲੀਆਂ ਚਲਾਈਆਂ ਗਈਆਂ ਚੌਥੀ ਮੰਜ਼ਿਲ ਦੇ ਉੱਤੇ ਅਸੀਂ ਕਿਵੇਂ ਇੱਟਾਂ ਰੋੜੇ ਮਾਰ ਲਾਂਗੇ ਜੀ ਚੌਥੀ ਮੰਜ਼ਿਲ ਦੇ ਉੱਪਰ ਉਹ ਜਾ ਕੇ ਚੜ੍ਹ ਗਏ ਉੱਥੋਂ ਉਹਨਾਂ ਨੇ ਇੱਟਾਂ ਰੋੜਿਆਂ ਦੀ ਬਰਸਾਤ ਗੋਲੀਆਂ ਦੀ ਬਰਸਾਤ ਕਰਤੀ ਡੇਢ ਘੰਟਾ ਉਹਨਾਂ ਨੇ ਖੁੱਲ੍ਹਾ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਪੁਲਿਸ ਨੇ ਮਸਾਂ ਜਾ ਕੇ ਉਸ 'ਤੇ ਕਾਬੂ ਪਾਇਆ ਕਿੰਨੀ ਦੇਰ ਤੱਕ ਡਟੇ ਰਹੋਗੇ ਗੱਲਬਾਤ ਲਈ ਤੁਹਾਡੇ ਕੋਈ ਮੈਂਬਰ ਪਲਾਨ ਹੋਏ ਨੇ ਵੀ ਕਿਹੜੇ ਗੱਲਬਾਤ ਕਰਨਗੇ ਪੁਲਿਸ ਦੇ ਸਾਡੇ 5 ਮੈਂਬਰੀ ਕਮੇਟੀ ਹੈ ਜੀ ਸਾਡੇ 2 ਸਿੰਘ ਬਾਬਾ ਬਖਸ਼ੀਸ਼ ਸਿੰਘ ਜੀ ਜਸਵਿੰਦਰ ਸਿੰਘ ਜੀ ਰਾਜਪੁਰਾ ਉਹ ਜ਼ਖਮੀ ਸਿੰਘਾਂ ਨੂੰ ਮਿਲਣ ਗਏ ਨੇ ਉਸ ਉਪਰੰਤ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ ਜਿਹੜੇ ਗੋਲੀ ਮਾਰਨ ਦੇ ਦੋਸ਼ੀ ਨੇ ਅਤੇ ਹੋਰ ਨੇ ਜਦੋਂ ਸਾਨੂੰ FIR ਦੀ ਕਾਪੀ ਦਿਖਾਈ ਜਾਊਗੀ ਤਾਂ ਜਾ ਕੇ ਮੋਰਚਾ ਚੱਕਿਆ ਜਾਊਗਾ ਜੇ ਇਹ ਕਾਰਵਾਈ ਨਹੀਂ ਹੁੰਦੀ ਤਾਂ ਇੱਥੇ ਪੱਕਾ ਮੋਰਚਾ ਵੀ ਲੱਗ ਸਕਦਾ ਤੁਹਾਡਾ ਨਾਮ ਕੀ ਹੈ ਤੁਸੀਂ ਮਤਲਬ ਕਿਹਦੀ ਕਾਲ ਦੇ ਉੱਤੇ ਪਹੁੰਚੇ ਤੁਸੀਂ ਵੀ ਮੈਂਬਰ ਹੋ ਉਸ ਕਮੇਟੀ ਦੇ ਮੈਂ ਕਾਲਜੂਥ ਦਾ ਸੀਨੀਅਰ ਮੈਂਬਰ ਹਾਂ ਜੀ 5 ਮੈਂਬਰੀ ਸੁਪਰੀਮ ਕਮੇਟੀ ਆ ਸਾਡੀ ਪੰਜਾਂ ਪਿਆਰਿਆਂ 'ਤੇ ਆਧਾਰਿਤ ਜਥੇਦਾਰ ਸਾਹਿਬ ਨੇ ਬਣਾਈ ਕੋਈ ਪ੍ਰਧਾਨ ਨਹੀਂ ਕੋਈ ਕੁਛ ਨਹੀਂ 5 ਸਿੰਘ ਨੇ ਜਿਹੜੇ ਅਗਵਾਈ ਕਰਦੇ ਨੇ ਦਾਸ ਦਾ ਨਾਮ ਸਤਵੰਤ ਸਿੰਘ ਅਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਵੱਲੋਂ ਇੱਥੇ ਜ਼ਿੰਮੇਵਾਰੀ ਲਈ ਸੋ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਗੋਲੀ ਦੂਜੀ ਧਿਰ ਦੇ ਵੱਲੋਂ ਚਲਾਈ ਗਈ ਸੀ ਪਰ ਇੱਥੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ ਪੰਜਾਬ ਤੇ ਪੰਜਾਬੀਅਤ ਦਾ ਪਰਛਾਵਾਂ ਪੰਜਾਬੀ ਸਾਡੀਆਂ ਬਾਵਾਂ ABP ਸਾਂਝਾ ਹੁਣ ਦੇਖੋ ਆਪਣੇ TV ਸਕਰੀਨ ਤੇ ਟਾਟਾ ਪਲੇ ਚੈਨਲ ਨੰਬਰ 1939 ਤੇ ABP ਸਾਂਝਾ ਦੇਖਣ ਲਈ ਆਪਣੇ ਕੇਬਲ ਆਪਰੇਟਰ ਨੂੰ ਅੱਜ ਹੀ ਸੰਪਰਕ ਕਰੋ ABP ਸਾਂਝਾ ਜੋਸ਼ ਜਜ਼ਬਾ ਜਨੂੰਨ